ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇੱਕ ਜੋ ਵਾਇਰਲ ਫੈਲਿਆ ਹੋਇਆ ਹੈ ਖੰਘ, ਜ਼ੁਕਾਮ, ਬੁਖਾਰ, ਜਿਸ ਤੋਂ ਹਰ ਕੋਈ ਪੀੜਤ ਹੈ। ਬੁਖਾਰ ਤੋਂ ਹੋ ਸਕਦਾ ਹੈ ਕੋਈ ਬਚਿਆ ਹੋਵੇ, ਪਰ ਹਲਕੀ ਖੰਘ ਜਾਂ ਜ਼ੁਕਾਮ ਇੱਕ ਆਮ ਗੱਲ ਹੈ। ਕਈ ਕਹਿੰਦੇ ਨੇ ਇਸ ਦਾ ਕਾਰਨ ਹੈ ਕਿ ਹਵਾ ਦੇ ਵਿੱਚ ਇੱਕ ਵਾਇਰਲ ਫੈਲਿਆ ਹੋਇਆ ਹੈ ਜੋ ਜਲਦੀ ਠੀਕ ਨਹੀਂ ਹੁੰਦਾ ਅਤੇ 10 ਤੋਂ 15 ਦਿਨ ਤੱਕ ਆਪਣਾ ਅਸਰ ਹੈ ਜੋ ਜਾਰੀ ਰੱਖਦਾ ਹੈ। ਆਪਾਂ ਇਸ ਦੇ ਅੱਜ ਕੁਝ ਘਰੇਲੂ ਨੁਸਖਿਆਂ ਬਾਰੇ ਗੱਲ ਕਰਾਂਗੇ ਜੋ ਆਪਾਂ ਵਰਤ ਸਕਦੇ ਹਾਂ ਤਾਂ ਜੋ ਇਸ ਦਾ ਮੁੱਢਲੀ ਸਟੇਜ ਦੇ ਵਿੱਚ ਇਲਾਜ ਹੈ ਉਹ ਕੀਤਾ ਜਾ ਸਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਗਰਮ ਪਾਣੀ ਦੀ ਭਾਫ਼ ਆਪਾਂ ਲੈ ਸਕਦੇ ਹਾਂ। ਘਰ ਦੇ ਵਿੱਚ ਕਿਸੇ ਵੀ ਭਾਂਡੇ ਦੇ ਵਿੱਚ ਗਰਮ ਪਾਣੀ ਪਾ ਕੇ ਉਸ ਨੂੰ ਉਬਾਲੋ। ਜੇ ਚਾਹੋ ਤਾਂ ਉਸ ਵਿੱਚ ਹਲਕਾ ਜਿਹਾ ਨਮਕ ਵੀ ਪਾ ਸਕਦੇ ਹੋ। ਉਸ ਨੂੰ ਚੰਗੀ ਤਰ੍ਹਾਂ ਉਬਾਲ ਕੇ ਉਸ ਦੀ ਭਾਫ਼ ਲਓ ਜੋ ਕਿ ਆਪਣੀ ਰੁਕੀ ਹੋਈ ਛਾਤੀ ਨੂੰ ਖੋਲ੍ਹਦੀ ਹੈ ਅਤੇ ਫੇਫੜਿਆਂ ਨੂੰ ਵੀ ਰਿਲੀਫ ਦਿੰਦੀ ਹੈ, ਜਿਸ ਨਾਲ ਖੰਘ ਤੋਂ ਬਹੁਤ ਜ਼ਿਆਦਾ ਬਚਤ ਹੋ ਜਾਂਦੀ ਹੈ। ਦੂਸਰੀ ਆਪਾਂ ਗੱਲ ਕਰਦੇ ਹਾਂ, ਇੱਕ ਘਰੇਲੂ ਨੁਸਖਾ ਹੈ ਹਨੀ, ਜਿਹਨੂੰ ਕਿ ਆਪਾਂ ਪੰਜਾਬੀ ਦੇ ਵਿੱਚ ਮਖਿਆਲ ਕਹਿ ਦਿੰਦੇ ਹਾਂ। ਇਹ ਹਰ ਘਰ ਦੇ ਵਿੱਚ ਹੀ ਮਿਲ ਜਾਂਦਾ ਹੈ। ਤੁਸੀਂ ਇੱਕ ਥੋੜ੍ਹੇ ਜਿਹੇ ਗਰਮ ਪਾਣੀ ਦੇ ਵਿੱਚ ਜਾਂ ਦੁੱਧ ਦੇ ਵਿੱਚ 1 ਚਮਚਾ ਮਖਿਆਲ ਦਾ ਪਾ ਕੇ ਲੈ ਸਕਦੇ ਹੋ, ਜਿਸ ਨਾਲ ਤੁਹਾਨੂੰ ਖੰਘ ਤੋਂ, ਜ਼ੁਕਾਮ ਤੋਂ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਅਤੇ ਦੋਸਤੋ, ਆਪਾਂ ਜਾਣਦੇ ਹੀ ਹਾਂ ਕਿ ਮਖਿਆਲ ਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਹਨ ਜੋ ਕਿ ਆਪਾਂ ਨੂੰ ਘਰੇਲੂ ਜ਼ਿੰਦਗੀ ਦੇ ਵਿੱਚ ਫਾਇਦਾ ਕਰਦੇ ਹਨ। ਉਸ ਤੋਂ ਇਲਾਵਾ ਦੋਸਤੋ, ਇੱਕ ਇਸ ਦਾ ਘਰੇਲੂ ਨੁਸਖਾ ਹੈ ਅਦਰਕ ਵਾਲੀ ਚਾਹ। ਹਾਂਜੀ ਦੋਸਤੋ, ਅਦਰਕ ਵਾਲੀ ਚਾਹ, ਉਸ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਦਾਲਚੀਨੀ, ਮਲੱਠੀ ਆਦਿ ਵੀ ਮਿਲਾ ਸਕਦੇ ਹੋ। ਇਹ ਤੁਸੀਂ ਘਰੇ ਬਣਾ ਕੇ ਪੀ ਸਕਦੇ ਹੋ ਅਤੇ ਇਹ ਤੁਹਾਨੂੰ ਖੰਘ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੁੰਦੀ ਹੈ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਨੇ ਪਿੰਡਾਂ ਦੇ ਵਿੱਚ ਰਹਿਣ ਵਾਲਿਆਂ ਨੇ ਆਮ ਹੀ ਦੇਖਿਆ ਹੋਵੇਗਾ, ਝਾੜੀਆਂ ਦੇ ਵਿੱਚ ਇਹ ਬੂਟੀ, ਇਸ ਨੂੰ ਪੰਜਾਬੀ ਦੇ ਵਿੱਚ ਪੁੱਠਕੰਡਾ ਕਹਿੰਦੇ ਹਨ। ਜੇਕਰ ਕਿਸੇ ਦੋਸਤ ਦੀ ਛਾਤੀ ਦੇ ਉੱਪਰ ਬਲਗਮ ਬਣੀ ਹੋਈ ਹੈ ਅਤੇ ਉਹ ਬਲਗਮ ਬਾਹਰ ਨਹੀਂ ਨਿਕਲ ਰਹੀ ਹੈ, ਤੰਗ ਕਰ ਰਹੀ ਹੈ, ਤਾਂ ਤੁਸੀਂ ਇਸ ਪੁੱਠਕੰਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਾਣੀ ਦੇ ਵਿੱਚ ਉਬਾਲ ਲਵੋ। 2 ਗਿਲਾਸ ਪਾਣੀ ਦੇ ਵਿੱਚ ਇਸ ਨੂੰ ਉਬਾਲੋ ਅਤੇ ਜਦੋਂ ਇਹ ਅੱਧਾ ਰਹਿ ਜਾਵੇ ਚੰਗੀ ਤਰ੍ਹਾਂ ਉਬਲ ਕੇ, ਤਾਂ ਉਸ ਤੋਂ ਬਾਅਦ ਇਸ ਵਿੱਚ ਹਲਕਾ ਜਿਹਾ ਕਾਲਾ ਨਮਕ ਪਾ ਕੇ ਤੁਸੀਂ ਇਸ ਦਾ 1 ਚਮਚ ਜਾਂ 1.5 ਚਮਚ ਹੀ ਸੇਵਨ ਕਰਨਾ ਹੈ, ਕਿਉਂਕਿ ਇਹ ਗਰਮ ਬਹੁਤ ਜ਼ਿਆਦਾ ਹੁੰਦਾ ਹੈ। ਪਰ ਇਹ ਤੁਹਾਡੀ ਛਾਤੀ ਦੇ ਉੱਪਰ ਜੰਮੀ ਹੋਈ ਬਲਗਮ ਨੂੰ ਪੱਟ ਕੇ ਕੱਢ ਦੇਵੇਗਾ, ਜਿਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਾਹਤ ਮਿਲੇਗੀ ਅਤੇ ਭਿਆਨਕ ਰੋਗ ਬਣਨ ਤੋਂ ਬਚਤ ਰਹਿ ਜਾਵੇਗੀ। ਇਸ ਤੋਂ ਇਲਾਵਾ ਦੋਸਤੋ, ਹੋਰ ਵੀ ਘਰੇਲੂ ਉਪਾਅ ਨੇ ਜਿਹੜੇ ਆਪਾਂ ਵਰਤ ਸਕਦੇ ਹਾਂ, ਲਾਈਕ ਕਿ ਜਿਵੇਂ ਤੁਸੀਂ ਸੇਬ ਦਾ ਅਰਕ, ਬਦਾਮ ਰੋਗਨ, ਲਸਣ, ਇਹ ਚੀਜ਼ਾਂ ਵੀ ਖੰਘ ਦੇ ਵਿੱਚ ਵਰਤ ਸਕਦੇ ਹੋ, ਜਿਨ੍ਹਾਂ ਤੋਂ ਆਪਾਂ ਨੂੰ ਦੇਸੀ ਨੁਸਖੇ ਅਨੁਸਾਰ ਘਰ ਦੇ ਵਿੱਚ ਰਾਹਤ ਮਿਲ ਸਕਦੀ ਹੈ। ਅਤੇ ਮੈਂ ਇਹ ਰਿਕਮੈਂਡ ਜ਼ਰੂਰ ਕਰਾਂਗਾ ਕਿ ਤੁਸੀਂ, ਜੇਕਰ ਤੁਹਾਨੂੰ ਖੰਘ ਜ਼ੁਕਾਮ ਹੁੰਦਾ ਹੈ ਤਾਂ ਇਹ ਵਾਇਰਲ ਬਹੁਤ ਹੀ ਜ਼ਿਆਦਾ ਖਤਰਨਾਕ ਹੈ, ਤਾਂ ਆਪਣੇ ਡਾਕਟਰ ਨਾਲ ਕੰਸਲਟ ਜ਼ਰੂਰ ਕਰੋ, ਕਿਉਂਕਿ ਡਾਕਟਰ ਨੇ ਤੁਹਾਡੀ ਰਿਪੋਰਟਾਂ ਦੇ ਅਨੁਸਾਰ ਅਸਲ ਸਥਿਤੀ ਦੇਖ ਕੇ ਤੁਹਾਨੂੰ ਦਵਾਈ ਦੇਣੀ ਹੈ। ਇਹ ਨੁਸਖੇ ਆਰੰਭ ਦੇ ਵਿੱਚ, ਬਿਮਾਰੀ ਦੇ ਸ਼ੁਰੂ ਦੇ ਵਿੱਚ ਤੁਹਾਡੇ ਲਈ ਬਹੁਤ ਲਾਭਦਾਇਕ ਸਿੱਧ ਹੋ ਸਕਦੇ ਨੇ। ਹੋ ਸਕਦਾ ਹੈ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਹੀ ਨਾ ਪਵੇ, ਪਰ ਜੇਕਰ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਵੀ ਪੈਂਦੀ ਹੈ ਤਾਂ ਉੱਥੇ ਵੀ ਇਹ ਨੁਸਖੇ ਤੁਹਾਡੇ ਲਈ ਸੋਨੇ 'ਤੇ ਸੁਹਾਗੇ ਵਾਲੀ ਗੱਲ ਸਿੱਧ ਹੋਵੇਗੀ, ਕਿਉਂਕਿ ਇਹ ਬਹੁਤ ਜ਼ਿਆਦਾ ਫਾਇਦਾ ਕਰਦੇ ਹਨ। ਉੱਥੇ ਹੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਆਪਾਂ ਨੂੰ ਪਰਹੇਜ਼ ਰੱਖਣ ਦੀ, ਕਿਉਂਕਿ ਦਵਾਈ ਦੇ ਨਾਲ ਪਰਹੇਜ਼ ਵੀ ਬਹੁਤ ਜ਼ਰੂਰੀ ਹੈ। ਪਰਮਾਤਮਾ ਕਰੇ ਸਭ ਦੀ ਸਿਹਤ ਠੀਕ ਠਾਕ ਰਹੇ, ਖੁਸ਼ਗਵਾਰ ਰਹੇ। ਧੰਨਵਾਦ।